ਕਿਵੇਂ ਕਿਵੇਂ ਸਮਝਾਵਾਂ ਇਸ ਮਨ ਪਾਪੀ ਨੂੰ ਕਿਵੇਂ ਕਿਵੇਂ ਸਮਝਾਵਾਂ ਇਸ ਮਨ ਪਾਪੀ ਨੂੰ ਕਿਵੇਂ ਕਿਵੇਂ ਸਮਝਾਵਾਂ ਇਸ ਮਨ ਪਾਪੀ ਨੂੰ ਕਿਵੇਂ ਗੁਰ ਚਰਨਾਂ ਨਾਲ ਲਾਵਾਂ ਗੁਰ ਚਰਨਾਂ ਨਾਲ ਲਾਵਾਂ ਇਸ ਮਨ ਪਾਪੀ ਨੂੰ ਕਿਵੇਂ ਕਿਵੇਂ ਸਮਝਾਵਾਂ ਇਸ ਮਨ ਪਾਪੀ ਨੂੰ ਕਿਵੇਂ ਕਿਵੇਂ ਸਮਝਾਵਾਂ ਇਸ ਮਨ ਪਾਪੀ ਨੂੰ ਲੱਕੜ ਹੋਵੇ ਜੇ ਮਨ ਮੇਰਾ ਲੱਕੜ ਹੋਵੇ ਜੇ ਮਨ ਮੇਰਾ ਪਹਿਲਾਂ ਮੈਂ ਸਮਝਾਵਾਂ ਬਥੇਰਾ ਪਹਿਲਾਂ ਮੈਂ ਸਮਝਾਵਾਂ ਬਥੇਰਾ ਫਿਰ ਹਾਰੇ ਨਾਲ ਚਲਾਵਾਂ ਇਸ ਮਨ ਪਾਪੀ ਨੂੰ ਕਿਵੇਂ ਕਿਵੇਂ ਸਮਝਾਵਾਂ ਇਸ ਮਨ ਪਾਪੀ ਨੂੰ ਕਿਵੇਂ ਕਿਵੇਂ ਸਮਝਾਵਾਂ ਇਸ ਮਨ ਪਾਪੀ ਨੂੰ ਲੋਹਾ ਹੋਵੇ ਜੇ ਮਨ ਮੇਰਾ ਲੋਹਾ ਹੋਵੇ ਜੇ ਮਨ ਮੇਰਾ ਪਹਿਲਾਂ ਮੈਂ ਸਮਝਾਵਾਂ ਬਥੇਰਾ ਪਹਿਲਾਂ ਮੈਂ ਸਮਝਾਵਾਂ ਬਥੇਰਾ ਫਿਰ ਕਣ ਦੇ ਨਾਲ ਕੁਟਾਵਾਂ ਇਸ ਮਨ ਪਾਪੀ ਨੂੰ ਕਿਵੇਂ ਕਿਵੇਂ ਸਮਝਾਵਾਂ ਇਸ ਮਨ ਪਾਪੀ ਨੂੰ ਕਿਵੇਂ ਕਿਵੇਂ ਸਮਝਾਵਾਂ ਇਸ ਮਨ ਪਾਪੀ ਨੂੰ ਕਪੜਾ ਹੋਵੇ ਜੇ ਮਨ ਮੇਰਾ ਕਪੜਾ ਹੋਵੇ ਜੇ ਮਨ ਮੇਰਾ ਪਹਿਲਾਂ ਮੈਂ ਸਮਝਾਵਾਂ ਬਥੇਰਾ ਪਹਿਲਾਂ ਮੈਂ ਸਮਝਾਵਾਂ ਬਥੇਰਾ ਫਿਰ ਕੈਂਚੀ ਨਾਲ ਕਟਾਵਾਂ ਇਸ ਮਨ ਪਾਪੀ ਨੂੰ ਕਿਵੇਂ ਕਿਵੇਂ ਸਮਝਾਵਾਂ ਇਸ ਮਨ ਪਾਪੀ ਨੂੰ ਕਿਵੇਂ ਕਿਵੇਂ ਸਮਝਾਵਾਂ ਇਸ ਮਨ ਪਾਪੀ ਨੂੰ ਜੇ ਮਨ ਛੱਡ ਦੇਵੇ ਮਨ ਮਾਨੀ ਜੇ ਮਨ ਛੱਡ ਦੇਵੇ ਮਨ ਮਾਨੀ ਬੰਦਿਆ ਤਰ ਜਾਵੇ ਜ਼ਿੰਦਗਾਨੀ ਬੰਦਿਆ ਤਰ ਜਾਵੇ ਜ਼ਿੰਦਗਾਨੀ ਗੁਰੂ ਨਾਮ ਦਾ ਰਸ ਮਿਲਾਵਾਂ ਇਸ ਮਨ ਪਾਪੀ ਨੂੰ ਕਿਵੇਂ ਕਿਵੇਂ ਸਮਝਾਵਾਂ ਇਸ ਮਨ ਪਾਪੀ